भाई गुरशरण सिंह जी लुधियाना वालियां दी रस भिन्नी आवाज विच हर वेले कथा कीर्तन अते सिमरन दा आनंद मानण लई भाई गुरशरण सिंह जी ऑफिशियल चैनल YouTube नू सब्सक्राइब करो अते नवे कीर्तन वीडियोस लई बेल आइकन नू जरूर दबाओ अते ऑल नू सिलेक्ट करो। इस नाल हर नवे वीडियो दा नोटिफिकेशन आप जी दे मोबाइल ते आएगा, फिर तुसी उस दा आनंद माण सकदे हो। ਸਾਡੇ ਨਾ ਭੈਣ ਜੀ ਸੰਗਤ ਵਿੱਚੋਂ ਸਾਡੇ ਭੈਣ ਬਣੇ ਸੀਗੇ, ਆਪਾਂ ਉਹਨਾਂ ਨੂੰ ਡੇਅ ਕੇਅਰ ਵਾਲੇ ਭੈਣ ਜੀ ਕਹਿੰਦੇ ਸੀ, ਤੇ ਹੁਣ ਵੀ ਕੈਨੇਡਾ ਵਸਦੇ ਪਏ ਨੇ। ਵਾਹਿਗੁਰੂ ਵੱਡੀਆਂ ਉਮਰਾਂ ਦੇਣ ਉਹਨਾਂ ਨੂੰ। ਉਹਨਾਂ ਦਾ ਪੁੱਤਰ ਉਹ 10 ਦਾ ਬੱਚਾ ਹੀ ਬਣਿਆ ਹੋਇਆ, ਡਾਕਟਰ ਹੈ ਉੱਥੇ ਜੀ, ਡਾਕਟਰ ਹਰਪ੍ਰੀਤ ਸਿੰਘ। ਸਾਡੀ ਬੀਬੀ ਨਾਲ ਰਲ ਕੇ ਪਹਿਲੇ ਪਲੇਵੇ ਡੇਅ ਕੇਅਰ ਸੈਂਟਰ ਉਹਨਾਂ ਨੇ ਖੋਲਿਆ ਸੀ ਇਕੱਠੇ। ਹੁਣ ਉਹ ਕੈਨੇਡਾ ਚਲੇ ਗਏ ਤੇ ਫਿਰ ਚਲੋ ਇਹ ਮਹਾਰਾਜ ਨੇ ਇਹਨਾਂ ਨੂੰ ਦੂਜੇ ਪਾਸੇ। ਹੁਣ ਤੁਹਾਨੂੰ ਮੈਂ ਉਹਨਾਂ ਦੀ ਦਲੀਲ ਦੇਣ ਲੱਗੀ। ਪੁੱਤਰ ਸੀ ਕੈਨੇਡਾ ਤੇ ਭੈਣ ਜੀ ਸੀ ਇੱਥੇ। ਕਿਸੇ ਨੇ ਐਡਰੈਸ ਲੈਣਾ ਉਹਨਾਂ ਦਾ, ਉਹਨਾਂ ਕੋਲ ਪੁੱਛ ਲਿਓ। ਦਾਸ ਦੀ ਘਰਵਾਲੀ ਨੂੰ ਇਹ ਗੱਲ ਪਤਾ, ਉਹਨੂੰ ਪੁੱਛ ਲਿਓ। ਸੱਸ ਉੱਧਰ ਬੱਚਾ ਸਖਤ ਬਿਮਾਰ ਹੋ ਗਿਆ, ਸਖਤ ਬਿਮਾਰ, ਡਾਕਟਰਾਂ ਦੇ ਹੱਥ ਹੀ ਨਾ ਆਵੇ, ਡਾਕਟਰਾਂ ਦੇ ਹੱਥ ਹੀ ਨਾ ਆਵੇ, ਉਹ ਰਾਜੀ ਹੋਣ ਤੇ ਨਾ ਆਵੇ। ਹੁਣ ਮਾਂ ਦਾ ਜਿਗਰ ਹੈ ਬੜਾ ਕੋਮਲ ਜਿਗਰਾ ਹੁੰਦਾ ਮਾਂ ਦਾ। ਇੱਥੇ ਮਾਂ ਰੋ ਰੋ ਨਿਡਾਲ ਹੋਈ। ਦਾਸ ਨਾਲ ਜਦੋਂ ਗੱਲ ਕੀਤੀ ਕਹਿੰਦੇ ਵੀਰ ਜੀ ਹਰਪ੍ਰੀਤ ਇੱਦਾਂ ਬੜਾ ਔਖਾ ਹੋਇਆ ਪਿਆ, ਬੜੀ ਤਬੀਅਤ ਵਿਗੜੀ ਹੋਈ ਤੇ ਇਲਾਜ ਚੱਲਦੇ ਪਏ ਨੇ ਤੇ ਗੱਲ ਬਣਦੀ ਨਹੀਂ। ਮੈਂ ਕਿਹਾ ਅੱਛਾ ਤੇ ਪਾਓ ਫਿਰ ਵਾਹਿਗੁਰੂ ਦੇ ਨਾਮ ਨੂੰ ਵਿੱਚ, ਵਾਹਿਗੁਰੂ ਨੂੰ ਵਿੱਚ ਪਾਓ। ਸਤਸੰਗਤ ਉਸ ਬੱਚੇ ਵਾਸਤੇ ਧਿਆਨ ਦੇਣਾ, ਉਸ ਬੱਚੇ ਵਾਸਤੇ ਇੱਥੇ ਵਾਹਿਗੁਰੂ ਜੀ ਦਾ ਨਾਮ ਜਪਿਆ ਜੀ, ਇੰਡੀਆ ਲੁਧਿਆਣੇ ਉਸ ਬੱਚੇ ਵਾਸਤੇ ਇੱਥੇ ਨਾਮ ਜਪਿਆ ਤੇ ਵਾਹਿਗੁਰੂ ਉੱਥੇ ਵਰਤਦੇ। ਆਖੋ ਸਤਨਾਮ, ਇਹ ਸੱਚਾਈ। ਡੱਟ ਕੇ ਪੈਰਾ ਲਾਇਆ, ਡੱਟ ਕੇ ਬਾਣੀ ਪੜੀ, ਔਰ ਯਕੀਨ ਜਾਣਨਾ ਮੈਂ ਗੁਰੂ ਦੀ ਝੂਰੀ ਕਹਿ ਰਿਹਾ। ਇੱਥੇ ਨਾਮ ਹਲੇ ਸ਼ੁਰੂ ਕੀਤਾ, ਬੰਦਗੀ ਸ਼ੁਰੂ ਕੀਤੀ ਹੈ। ਜਿੱਦਾਂ ਜਿੱਦਾਂ ਬਾਣੀ ਪੜ੍ਹਦੇ, ਮਾਂ ਦਾ ਮਨ ਕੋਮਲ ਹੈ, ਮਾਂ ਦੀਆਂ ਅੰਦਰ ਦੀਆਂ ਭਾਵਨਾਵਾਂ ਸੱਚੀਆਂ ਤੇ ਸੁੱਚੀਆਂ ਨੇ। ਸਤਸੰਗ ਮਾਂ ਦੀ ਬੇਨਤੀ ਨਿਰਮਲ ਹੈ। ਸਤਨਾਮ। ਜਦੋਂ ਉਹਨਾਂ ਨੇ ਪਰਮੇਸ਼ਰ ਦੇ ਨਾਮ ਦਾ ਸਹਾਰਾ ਲਿਆ, ਬਾਣੀ ਦਾ ਸਹਾਰਾ ਲਿਆ ਨਿਤਨੇਮ ਦਾ, ਇੱਥੇ ਬਾਣੀ ਸ਼ੁਰੂ ਹੋਈ, ਉੱਥੇ ਦਵਾਈ ਰਾਸ ਆਣੀ ਸ਼ੁਰੂ ਹੋ ਗਈ ਜੀ। ਆਖੋ ਸਤਨਾਮ। ਉੱਥੇ ਦਵਾਈ ਰਾਸ ਆਣੀ ਸ਼ੁਰੂ ਹੋ ਗਈ। ਇੱਧਰ ਬਾਣੀ ਦੇ ਪੈਰੇ ਵੱਧ ਰਹੇ ਨੇ, ਉੱਧਰ ਬਿਮਾਰੀ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ, ਤੇ ਬੱਚਾ ਉੱਥੇ ਅਰੋਗ ਹੋ ਗਿਆ। ਹੁਣ ਦੱਸੋ ਸਤਸੰਗ ਦੁਨਿਆਵੀ ਪੱਧਰ ਤੇ ਹੁਣ ਅਗਰ ਮਾਂ ਬਾਪ ਚਾਹੇ ਤੇ ਬੱਚੇ ਨੂੰ ਕੀ ਸਪੋਰਟ ਦੇਣਗੇ? ਕੁਝ ਨਹੀਂ, ਕੁਝ ਨਹੀਂ। ਪਰ ਨਾਮ ਨੇ ਦੇਖੋ ਕਿਆ ਬਰਕਤ ਪਾਤੀ। ਵਾਹਿਗੁਰੂ ਦਾ ਸਹਾਰਾ ਕੋਈ ਲਵੇ, ਉਹਦਾ ਸੇਵਕ ਕੋਈ ਬਣੇ, ਉਹ ਦੁਨੀਆ 'ਚ ਜਿੱਥੇ ਹੋਵੋਗੇ ਆਪਣੇ ਸੇਵਕ ਕੀ ਆਪੇ ਰੱਖੇ। ਆਖੋ ਸਤਨਾਮ। ਪਾਤਸ਼ਾਹ ਕਹਿੰਦੇ ਕਿਉਂ ਤੂੰ ਸਭ ਦੀ ਥਾਈ ਜਿੱਥੇ ਹੋ ਜਾ, ਜਿੱਥੇ ਵੀ ਮੈਂ ਜਾਵਾਂਗਾ ਉਹ ਵਾਹਿਗੁਰੂ ਤੂੰ ਉੱਥੇ, ਤੇਰੀ ਸਤਾ ਉੱਥੇ ਹੀ ਵਰਤਦੀ ਹੈ, ਤੇ ਜੇ ਤੂੰ ਚਾਹਵੇਂ ਜਿੱਥੇ ਮਰਜ਼ੀ ਆਪਣੇ ਸੇਵਕ ਦੀ ਰੱਖ ਲਵੇਂ। ਆਖੋ ਸਤਨਾਮ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰੋ ਅਤੇ ਅੱਗੇ ਸ਼ੇਅਰ ਜ਼ਰੂਰ ਕਰੋ ਜੀ।